ਕੋਡ 11 ਸੀ ਰਹੀ ਆ ਮੈਨੂੰ ਮਹੀਨੇ ਬਾਅਦ ਮਿਲੇ ਤੁਸੀਂ ਅੱਜ ਤੇ ਨਹੀਂ ਮੈਂ ਤਾਂ ਪਿਛਲੀ ਵਾਰ ਵੀ ਆਇਆ ਸੀ ਤੁਹਾਡੇ ਸਿੰਘ ਸੀਗੇ ਅਸੀਂ ਇੰਟਰਵਿਊ ਮੈਨੂੰ ਤੁਹਾਡੀ ਕਰਨੀ ਚਾਹੀਦੀ ਅੱਜ ਵੀ ਤੁਸੀਂ ਕਿੱਥੇ ਰਹੇ ਇੰਨਾ ਸਮਾਂ ਤੁਸੀਂ ਤਾਂ ਜਦੋਂ ਦਾ ਸ਼ੰਭੂ ਮੋਰਚਾ ਲੱਗਿਆ ਇੱਕ ਦਿਨ ਵੀ ਮਿਸ ਨਹੀਂ ਕੀਤਾ ਉਸ ਮੋਰਚੇ ਵਿੱਚ ਇਹਦੇ ਨਜ਼ਰ ਨਹੀਂ ਆਏ ਨਹੀਂ ਜੀ ਮੈਂ ਪਰਸੋਂ ਵੀ ਆ ਕੇ ਗਿਆ ਸੀ ਤੁਹਾਡੇ ਸਿੰਘ ਸੀਗੇ ਤੁਸੀਂ ਨਹੀਂ ਸੀਗੇ ਮਾਫੀ ਮੰਗਦਾ ਜੀ ਉਦੋਂ ਤੁਹਾਡੀ ਗੈਰ ਹਾਜ਼ਰੀ ਲਗਾ ਕੇ ਗਏ ਆ ਅਸੀਂ शंभू तो बैरीगेड तोड़ के आए तिरंगे झंडे नहीं लगे किसानी झंडे बैरीगेड तोड़े ने निशान साहब लगे किसानी झंडे लगे हूं सानू तिरंगे झंडे लाके लै जाओ भी असीं तो बड़े सानू तिरंगे तो कोई एलर्जी नहीं है पर सानू तिरंगे झंडे कहते भी तिरंगे झंडे फड़ने तो आने भी कोई कोई अटैक नहीं करेगा और राजस्थान वालों तिरंगे झंडे फड़ के आते भी बेचारे छिल मारे सारे पुलिस ने सानू इन्ना पता है भी जो तिने कानून वापस हो गए फिर असीं इत्थों जाना है पर तिने कानून इदा वापस नहीं होने थालियां खड़का लो ताड़ियां बजा लो इदा नहीं वापस होने सर जथेबंदियों कोई प्लान इदा के तैयार करने ये क्यों होगा इतने रैली कढ़ ली भाजी रैलियां कढ़ा रह गए असीं रैलियां ही कढ़ी जाइए इतने ट्रैक्टर कट्ठे कर लो उत्थे ट्रैक्टर कट्ठे कर लो भाजी कुछ प्लान जथेबंदियां 40 बंदे ने कल एक वीर का मैसेज आया इंटरव्यू आई कल चल रही थी कहिंदा 40 बंदे ने किसी को पुछन जाओ वो कहिंदा दूजे ने पुछो वो कहिंदा तीजे ने पुछो वो कहिंदा चौथे ने पुछो वो कहिंदा पंजवें ने पुछो जिम्मेवार कहिड़ा है महीना हो गया आ 2 किलोमीटर तो अगे मैक नहीं लगे इतने कितने कितने जा रहा पैसा स्टेज पर इकट्ठा हो रहा आ पानी असी चैनल से बोलते भैड़े लगते हैं भाजी कमले हो गए लोग तरपालों के नाल पानी के भिज भिज के कहदा फर्ज सी फर्ज कहदा है असी ठेका लिया तरपाला मंडन का इतने असी जा के लंगर में खाल साइड वाले तरपाला मंड रहे ने मिंटू भाई तरपाला मंड रहे हैं वीर परमपाल सिंह तरपाला मंडते हैं असी मंड रहे हैं साडी जिम्मेवारी नहीं है ये जिम्मेवारी उन्हां दी है उन्हां दी कमेटी है फोन पंजा फोन करने पैंदे उत्थे जाके फिर जाके कितने पता भी चीज़ केड़ी की है कोई पता ही नहीं किसी सानू असी उन्होंने काम च इंटरफेयर नहीं करांगे पर वो 40 बंदे जिम्मेवारी है तो जिम्मेवारी ये भी चाहिए है इतने बंदा रुला रहा एक एंबूलेंस लग टुट गई पिंड साढ़े को आए कहते भाजी घर छड़ के आना जिम्मेवारी कि जी जिन्ने लोग बैठे मैं शरेआम कहांगा लोग इतने रो के जाते हैं जे मैं बोलने मजबूर हाँ लोग रो के जाते हैं इतने जिन्ने वीर बड़े दस देन कितने किसान जथेबंदी वीर जाके पुछते मैंने ग्राउंड से भी तुम्हें की चीज़ की लड़ है साढ़े को 1.5 महीना आ गया कि भी जथेबंदा मैं इंदा नहीं आया भी तुम इतने महीने तो किसानों की सेवा से जुटे हो तुम्हें किस चीज़ की लड़ है वाहेगुरु जी का खालसा वाहेगुरु जी की फतेह गुरु प्यारो कोंडली सिंह बॉर्डर तुहानू असीं लाइव तस्वीरां दिखा रहे हैं तो इस बार असीं खड़े हाँ दमदमी टकसाल जत्था राजपुरा भाई बरजिंदर सिंह परवाना जी वालों लगाए गए दवाइया के फ्री कैंप के स्टॉल के उत्ते लगातार संगत को यह दवाइया वरताइया जा रही जिदन का दिल्ली की एक तो मोर्चा लग्या है उदन की यह सेवा इस वीर वालों निभाई जा रही है वाहेगुरू जी का खालसा वाहेगुरू फतेह बहुत बहुत धन्यवाद सैनी साहब थोड़ा साढ़े को पहुंचे अज तुम थोड़ी 11 सी रही है मैंने महीने बाद मिले तुम अज इतने नहीं मैं तो पिछली बार भी आया थोड़े सिंह सके इंटरव्यू मैंने तुम्हारी करनी चाहिए अज भी तुम कितने रहे इन्ना समा तुम तो जदों का शंभू मोर्चा लगे एक दिन भी मिस नहीं किया उस मोर्चे में इतने नज़र नहीं आए नहीं जी मैं परसों भी आके गया थोड़े सिंह सके तुम नहीं सके उदोड़ी गैर हाजिरी लगा के गए धन्यवाद सेवा कि चल रही है सेवा बहुत वधिया चल रही है जी तुहाड़ियां शीशां दे नाल असी 30 तरीक तो शुरू करती सी बदामा तो शुरू की सी और ये माण माण साड़ी टीम ने बख्शा भी बदामा तो बदामो बदाम हो रही है उस तो बाद फिर डीजल दी सेवावां मैडिकल की सेवा शुरू हो गई सी 30 तो ही फिर जो जो असी बैठे त्यों त्यों जो दिक्कतां लगियां सी उन्हूं कवर किया जिवें साबण तेल शैंपू पानी ओडोमोस वासलीन जो डेली नीड सीगियां टूथपेस्ट ब्रश वो कवर किया फिर सानू लग्या भी साढ़े बजुर्गों लोइयां दी जरूरत है कंबलां दी गद्दियां दी इनरां दी जैकटां दी जराबां सॉक्स मफलर टावल कशहरे फिर ककार मंगे कई ना कि कृपान डेगी गात्रा वो भी रखे आके इतने रुमाल किसी ने मंगे वो भी दिता जो भी किसी वीर ने साढ़े को डिमांड की रखने की कोशिश की है निक्की तो निक्की जिन्नी फिर डीजल दी सेवावां भी कीतियां जिन्हां नूं भट्ठियां वास्ते जनरेटरां वास्ते चाहिए वो भी 15-20 ढोल जिहड़े डीजल दे लगे नीचे मैनूं सरों दे तेल दीआं बोतलां भरियां होईआं नज़र आ तेल भी भरिया हुआ जी बिल्कुल
ਇੱਥੇ ਤੁਹਾਡੀ ਸਿਸਾ ਨਾਲ ਜੀ ਹੁਣ ਤਰਪਾਲਾਂ ਦੀ ਸੇਵਾ ਜਿਹੜੀ ਲਗਾਤਾਰ ਦੋ ਚਾਰ ਦਿਨ ਦੇ ਵਿੱਚ ਜਿਹੜੀਆਂ ਤਰਪਾਲਾਂ ਨੇ ਜੀ ਲਗਭਗ ਅਸੀਂ 1000 ਕੁ ਤਰਪਾਲ ਜਿਹੜੀ ਵੰਡ ਚੁੱਕੇ ਹਾਂ ਅਤੇ ਸਾਡੇ ਕੋਲ ਇੰਨੀ ਕੁ ਤਰਪਾਲ ਹੁਣ ਹੋਰ ਜਿਹੜੀ ਆ ਪਈ ਹੋਈ ਆ। ਮੇਰਾ ਸਾਡਾ ਸਿਦਾ ਪੀਰ ਮੁਹੰਮਦ ਜੀ ਵੀ ਸਾਡੇ ਵਿੱਚ ਸਾਨੂੰ ਮਾਣ ਦੇਣ ਪਹੁੰਚੇ ਨੇ। ਸੋ ਤੁਹਾਡੀਆਂ ਸੀਸਾਂ ਨਾਲ ਲਗਾਤਾਰ ਜਿਹੜੀ ਸੇਵਾਵਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਅਤੇ ਇੱਥੇ ਕਿਸੇ ਵੀ ਚੀਜ਼ ਦੀ ਜ਼ਰੂਰਤ ਆ, ਕਿਸੇ ਵੀਰ ਨੂੰ ਗੱਦੇ ਚਾਹੀਦੇ, ਕੰਬਲ, ਤਰਪਾਲਾਂ ਚਾਹੀਦੀਆਂ ਨੇ, ਰਜਾਈਆਂ ਚਾਹੀਦੀਆਂ ਨੇ, ਮਫਲਰ ਚਾਹੀਦੇ ਨੇ, ਇਨਰ, ਜੋ ਵੀ ਵੀਰ ਮੰਗਦਾ ਉਹਨੂੰ ਪ੍ਰੋਵਾਈਡ ਕਰਾਉਂਦੇ ਆ। 30 ਤਰੀਕ ਤੋਂ ਲਗਾਤਾਰ ਚੱਲ ਰਿਹਾ ਜੀ। ਅਤੇ ਹੁਣ ਕਿਸਾਨ ਜਥੇਬੰਦੀਆਂ ਦੇ ਨਾਲ ਜਿੱਦਾਂ ਮੀਟਿੰਗਸ ਚੱਲ ਰਹੀਆਂ ਨੇ, ਮੋਦੀ ਸਰਕਾਰ ਦਾ ਜੋ ਰਵੱਈਆ ਤੁਹਾਨੂੰ ਲੱਗ ਰਿਹਾ ਹੈ, ਤੁਹਾਨੂੰ ਕੀ ਲੱਗਦਾ ਹੈ? ਕਿਉਂਕਿ ਹੁਣ ਲਾਣ ਤਾਂ ਜਿੰਨੀਆਂ ਪੈਣੀਆਂ ਸੀ, ਆਈ ਥਿੰਕ ਇਸ ਤੋਂ ਵੱਧ ਨਹੀਂ ਪੈ ਸਕਦੀਆਂ ਸਰ। ਭਾਅ ਜੀ, ਮੋਦੀ ਸਰਕਾਰ ਦਾ ਰਵੱਈਆ ਜਿਹੜਾ ਹੈਗਾ, ਸਾਡੇ ਕਿਸਾਨਾਂ ਦਾ ਰਵੱਈਆ ਪੁੱਛੋ ਪਹਿਲਾਂ, ਦੱਸੋ ਤੁਸੀਂ। ਉਹ ਤਾਂ ਸਾਨੂੰ ਤਿਰੰਗੇ ਲਾ ਕੇ ਜਾਣ ਨੂੰ ਫਿਰਦੇ ਪੈਣੇ ਵੀ ਦਿੱਲੀ ਤਿਰੰਗੇ ਲੈ ਕੇ ਜਾਈਏ। ਮੈਂ ਇੱਕੋ ਗੱਲ ਕਹੀ, ਮੈਂ ਕਿਹਾ ਵੀ ਜਦੋਂ ਸ਼ੰਭੂ ਤੋਂ ਬੈਰੀਗੇਡ ਤੋੜ ਕੇ ਆਏ ਅਸੀਂ, ਉਹ ਤਿਰੰਗੇ ਝੰਡੇ ਨਹੀਂ ਸੀ ਲੱਗੇ, ਕਿਸਾਨੀ ਝੰਡੇ ਨਾਲ ਸੀ ਬੈਰੀਗੇਡ ਤੋੜੇ ਨੇ, ਨਿਸ਼ਾਨ ਸਾਹਿਬ ਲੱਗੇ ਸੀ ਅਤੇ ਕਿਸਾਨੀ ਝੰਡੇ ਲੱਗੇ ਸੀ। ਅਤੇ ਹੁਣ ਸਾਨੂੰ ਤਿਰੰਗੇ ਝੰਡੇ ਲੈ ਕੇ ਲੈ ਜਾਓ ਵੀ ਸਾਨੂੰ ਵੀ ਅਸੀਂ ਤਾਂ ਬੜੇ ਦੇ ਸਾਨੂੰ ਤਿਰੰਗੇ ਤੋਂ ਕੋਈ ਐਲਰਜੀ ਨਹੀਂ ਹੈ, ਪਰ ਸਾਨੂੰ ਤਿਰੰਗੇ ਝੰਡੇ ਕਹਿੰਦੇ ਵੀ ਤਿਰੰਗੇ ਝੰਡੇ ਫੜਨੇ ਤਾਂ ਨੇ ਵੀ ਕੋਈ ਅਟੈਕ ਨਹੀਂ ਕਰੂਗਾ। ਉਹ ਰਾਜਸਥਾਨ ਵੱਲੋਂ ਤਿਰੰਗੇ ਝੰਡੇ ਫੜ ਕੇ ਆਉਂਦੇ ਵੀ ਸੀ ਵਿਚਾਰੇ, ਛਿੱਲ ਮਾਰੇ ਸਾਰੇ ਪੁਲਿਸ ਨੇ। ਸੋ ਇਸ ਕਰਕੇ ਕਿਸਾਨ ਜਥੇਬੰਦੀਆਂ, ਅਸੀਂ ਜਦੋਂ ਦੇ ਇੱਥੇ ਆਏ ਹਾਂ ਅਸੀਂ ਕੋਈ ਇੰਟਰਫੇਅਰ ਨਹੀਂ ਕੀਤਾ, ਨਾ ਕਰਨਾ, ਇੱਥੇ ਹੀ ਕੰਮ ਕਰ ਰਹੇ ਹਾਂ ਅਸੀਂ। ਸਾਨੂੰ ਇੰਨਾ ਪਤਾ ਵੀ ਜਦੋਂ 3 ਕਾਨੂੰਨ ਵਾਪਸ ਹੋਣਗੇ ਫਿਰ ਅਸੀਂ ਇੱਥੋਂ ਜਾਣਾ, ਪਰ ਇਹ 3 ਕਾਨੂੰਨ ਇੱਦਾਂ ਵਾਪਸ ਨਹੀਂ ਹੋਣੇ ਵੀ ਥਾਲੀਆਂ ਖੜਕਾ ਲਓ, ਤਾੜੀਆਂ ਵਜਾ ਲਓ, ਇੱਦਾਂ ਨਹੀਂ ਇਹ ਵਾਪਸ ਹੋਣੇ ਸਰ। ਜਥੇਬੰਦੀਆਂ ਨੂੰ ਕੋਈ ਪਲਾਨ ਇੱਦਾਂ ਦੇ ਤਿਆਰ ਕਰਨੇ, ਇਹ ਕੀ ਹੋਊਗਾ ਇੱਥੇ ਰੈਲੀ ਕੱਢ ਲਈ? ਬਾਜੀ, ਰੈਲੀਆਂ ਕੱਢਣ ਰਹਿ ਗਏ ਅਸੀਂ, ਰੈਲੀਆਂ ਹੀ ਕੱਢੀ ਜਾਈਏ, ਇੱਥੇ ਟਰੈਕਟਰ ਇਕੱਠੇ ਕਰ ਲਓ, ਉੱਥੇ ਟਰੈਕਟਰ ਇਕੱਠੇ ਕਰ ਲਓ। ਭਾਅ ਜੀ, ਕੁਝ ਪਲਾਨ ਜਥੇਬੰਦੀਆਂ 40 ਬੰਦੇ ਨੇ। ਕੱਲ੍ਹ ਇੱਕ ਵੀਰ ਦਾ ਮੈਸੇਜ ਆਇਆ, ਇੰਟਰਵਿਊ ਆਈ, ਗੱਲ ਵੀ ਚੱਲ ਰਹੀ ਸੀ, ਕਹਿੰਦਾ 40 ਬੰਦੇ ਨੇ, ਕਿਸੇ ਕੋਲ ਪੁੱਛਣ ਜਾਓ, ਉਹ ਕਹਿੰਦਾ ਦੂਜੇ ਨੂੰ ਪੁੱਛੋ, ਉਹ ਕਹਿੰਦਾ ਤੀਜੇ ਨੂੰ ਪੁੱਛੋ, ਉਹ ਕਹਿੰਦਾ ਚੌਥੇ ਨੂੰ ਪੁੱਛੋ, ਉਹ ਕਹਿੰਦਾ ਪੰਜਵੇਂ ਨੂੰ ਪੁੱਛੋ। ਜ਼ਿੰਮੇਵਾਰ ਕਿਹੜਾ ਹੈ, ਕਿਹੜਾ ਜਿਹੜਾ ਪ੍ਰੋਪਰ ਦਵੇ ਸੇਧ ਵੀ ਆਹ ਕੰਮ ਹੋਣਾ, ਆਹ ਗੱਲ ਹੋਣੀ ਹੈ? ਜੋ ਖਰਚਾ ਜਿਤਾਇਆ ਜਾ ਰਿਹਾ ਸੀ ਕਿ ਜਥੇਬੰਦੀਆਂ ਦੇ ਆਗੂਆਂ ਨੂੰ ਤਾਰੋ ਪੀੜ ਕਰਕੇ ਜਾਂ ਉਹਨਾਂ ਦੇ ਵਿੱਚ ਪਾੜ ਪਾ ਕੇ, ਗੱਲ ਇੱਦਾਂ ਵੀ ਖਦਸ਼ਾ ਇੱਦਾਂ ਵੀ ਪਾੜ ਦਾ ਸਾਨੂੰ ਨਹੀਂ ਪਤਾ, ਪਰ ਇਹ ਜਿਹੜੀ ਆਵਾਜ਼ ਹੈ ਨਾ, ਇਹ ਲੋਕਾਂ ਨੂੰ ਲੱਗਣੀ ਹੈ ਵੀ ਪਰਵਾਨਾ ਬੋਲ ਰਿਹਾ। ਨਹੀਂ ਭਾਅ ਜੀ, ਤੁਸੀਂ ਨੌਜਵਾਨਾਂ ਤੋਂ ਪੁੱਛੋ ਜਾ ਕੇ, ਮਹੀਨਾ ਹੋ ਗਿਆ, ਆਹ 2 ਕਿਲੋਮੀਟਰ ਤੋਂ ਅੱਗੇ ਮੈਕ ਨਹੀਂ ਲੱਗੇ, ਮੈਕ ਨਹੀਂ ਲੱਗੇ, ਇੱਥੇ ਕਿੱਥੇ ਕਿੱਥੇ ਜਾ ਰਿਹਾ ਪੈਸਾ ਸਟੇਜ 'ਤੇ ਇਕੱਠਾ ਹੋ ਰਿਹਾ? ਆਹ ਪਾਣੀ ਅਸੀਂ ਚੈਨਲ 'ਤੇ ਬੋਲਦੇ ਹਾਂ, ਭੈੜੇ ਲੱਗਦੇ ਹਾਂ। ਭਾਅ ਜੀ, ਕਮਲੇ ਹੋ ਗਏ ਲੋਕ ਤਰਪਾਲਾਂ ਦੇ ਨਾਲ ਪਾਣੀ ਦੇ ਭਿੱਜ ਭਿੱਜ ਕੇ, ਕਿਹਦਾ ਫਰਜ਼ ਸੀ ਇਹ? ਫਰਜ਼ ਕਿਹਦਾ ਹੈ? ਅਸੀਂ ਠੇਕਾ ਲਿਆ ਤਰਪਾਲਾਂ ਵੰਡਣ ਦਾ ਇੱਥੇ? ਅਸੀਂ ਜਾ ਕੇ ਲੰਗਰਾਂ ਵਿੱਚ ਖਾਲਸਾ ਸਾਈਡ ਵਾਲੇ ਤਰਪਾਲਾਂ ਵੰਡ ਰਹੇ ਨੇ, ਮਿੰਟੂ ਭਾਈ ਤਰਪਾਲਾਂ ਵੰਡ ਰਹੇ ਆ, ਵੀਰ ਪਰਮਪਾਲ ਸਿੰਘ ਤਰਪਾਲਾਂ ਵੰਡਦੇ ਪਏ ਨੇ, ਅਸੀਂ ਵੰਡ ਰਹੇ ਹਾਂ? ਇਹ ਸਾਡੀ ਜ਼ਿੰਮੇਵਾਰੀ ਨਹੀਂ ਹੈ, ਇਹ ਜ਼ਿੰਮੇਵਾਰੀ ਉਹਨਾਂ ਦੀ ਹੈ, ਉਹਨਾਂ ਦੀ ਕਮੇਟੀ ਹੈ। ਫੋਨ 50-50 ਫੋਨ ਕਰਨੇ ਪੈਂਦੇ ਉੱਥੇ ਜਾ ਕੇ, ਫਿਰ ਜਾ ਕੇ ਕਿਤੇ ਪਤਾ ਵੀ ਚੀਜ਼ ਕਿਹੜੀ ਕੀ ਹੈ, ਕੋਈ ਪਤਾ ਹੀ ਨਹੀਂ ਕਿਸੇ ਨੂੰ। ਸਾਨੂੰ, ਅਸੀਂ ਉਹਨਾਂ ਦੇ ਕੰਮ 'ਚ ਇੰਟਰਫੇਅਰ ਨਹੀਂ ਕਰਾਂਗੇ, ਪਰ ਉਹ 40 ਬੰਦਿਆਂ ਜ਼ਿੰਮੇਵਾਰੀ ਹੈ ਅਤੇ ਜ਼ਿੰਮੇਵਾਰੀ ਇਹ ਵੀ ਚਾਹੀਦੀ ਆ। ਇੱਥੇ ਬੰਦਾ ਰੁਲਦਾ ਰਿਹਾ, ਇੱਕ ਐਂਬੂਲੈਂਸ ਲੱਤ ਟੁੱਟ ਗਈ ਉਹਦੀ, ਉਹਦੇ ਪਿੰਡ ਵਾਲੇ ਸਾਡੇ ਕੋਲ ਆਏ, ਕਹਿੰਦੇ ਭਾਅ ਜੀ ਘਰ ਛੱਡ ਕੇ ਆਉਣਾ, ਜ਼ਿੰਮੇਵਾਰੀ ਕਿਹਦੀ ਹੈ ਜੀ, ਸਾਡੀ ਹੈ? ਜੇ ਆ ਮੁੱਢਲੀਆਂ ਜ਼ਿੰਮੇਵਾਰੀਆਂ ਮੋਰਚਿਆਂ ਦੇ ਨਾਲ ਲੱਗਦੀਆਂ, ਮੁੱਢਲੀਆਂ ਜ਼ਿੰਮੇਵਾਰੀਆਂ ਕਿਸਾਨ ਆਗੂ ਨਹੀਂ ਨਿਭਾ ਪਾ ਰਹੇ, ਤਾਂ ਤੁਹਾਨੂੰ ਲੱਗਦਾ ਕਿ ਜਿਹੜੀ ਏਡੀ ਵੱਡੀ ਜ਼ਿੰਮੇਵਾਰੀ? ਜਿੰਨੇ ਲੋਕ ਬੈਠੇ, ਮੈਂ ਸ਼ਰੇਆਮ ਕਹਾਂਗਾ, ਲੋਕ ਇੱਥੇ ਰੋ ਕੇ ਜਾਂਦੇ ਨੇ, ਜੇ ਮੈਂ ਬੋਲਣ ਨੂੰ ਮਜਬੂਰ ਹਾਂ, ਲੋਕ ਰੋ ਕੇ ਜਾਂਦੇ ਨੇ ਇੱਥੇ। ਜਿੰਨੇ ਵੀਰ ਬੜੇ ਦੱਸ ਦੇਣ, ਕਿੱਥੇ ਕਿਸਾਨ ਜਥੇਬੰਦੀ ਵੀਰ ਜਾ ਕੇ ਪੁੱਛਦੇ ਪਏ ਨੇ ਗਰਾਊਂਡ 'ਤੇ ਵੀ ਤੁਹਾਨੂੰ ਕੀ ਚੀਜ਼ ਦੀ ਲੋੜ ਹੈ? ਸਾਡੇ ਕੋਲ ਤਾਂ 1.5 ਮਹੀਨਾ ਹੋ ਗਿਆ ਕਿ ਵੀ ਜਥੇਬੰਦੀ ਮਹਿੰਦਾ ਨਹੀਂ ਆਇਆ, ਵੀ ਤੁਸੀਂ ਇੱਥੇ ਮਹੀਨੇ ਤੋਂ ਕਿਸਾਨਾਂ ਦੀ ਸੇਵਾ 'ਚ ਜੁਟੇ ਹੋ, ਤੁਹਾਨੂੰ ਕਿਸ ਚੀਜ਼ ਦੀ ਲੋੜ ਹੈ? ਅਸੀਂ ਇੱਕ ਜਥੇਬੰਦੀ ਦੇ ਨੁਮਾਇੰਦੇ ਹਾਂ, ਇੱਕ ਪੂਰੇ ਰੀਪ੍ਰਜੈਂਟ ਕਰਦੇ ਹਾਂ ਜਥੇਬੰਦੀ ਨੂੰ, ਸਾਡੇ ਵਰਗਿਆਂ ਦਾ ਇਹ ਹਾਲ ਹੈ ਅਤੇ ਆਮ ਬੰਦੇ ਦਾ ਕੀ ਹਾਲ ਹੋਏਗਾ? ਭਾਅ ਜੀ, ਬਿਲਕੁਲ ਕੀ ਕਰਨਗੇ? ਇਹ ਦੁਖਦੀ ਰਾਗ ਹੈ, ਤਾਂ ਮੈਂ ਕਰ ਰਿਹਾ ਵੀ ਬਾਕੀ ਦਾ ਜਿਹੜੀਆਂ ਬਿੱਲ ਬੁੱਲ ਇਹਨਾਂ ਨੇ ਵਾਪਸ ਕਰਾਉਣੇ ਨੇ। ਅਸੀਂ ਤਾਂ ਸੇਵਾ 'ਚ ਲੱਗੇ ਹਾਂ, ਨਾ ਸਟੇਜ ਦੇ ਨੇੜੇ ਜਾਂਦੇ ਹਾਂ, ਨਾ ਕੋਲੋਂ ਦੀ ਲੰਘਦੇ ਆ, ਪਤਾ ਕਿਉਂ? ਜੇ ਸਟੇਜ ਦੇ ਨੇੜੇ ਗਏ ਨਾ, ਅਸੀਂ ਮਜਬੂਰ ਹੋ ਕੇ ਕੋਈ ਨਾ ਕੋਈ ਕਹਿ ਦੇਣਾ, ਇਹਨਾਂ ਨੇ ਕਹਿਣਾ ਲੈ ਇਹਦਾ ਸੰਘਰਸ਼ ਖਰਾਬ ਕਰ ਦੇਣਾ, ਇਹ ਸੰਘਰਸ਼ ਖਰਾਬ ਕਰ ਦੇਣਾ। ਸੋ ਇਸ ਕਰਕੇ ਸਾਡੀ ਇਹ ਬੇਨਤੀ ਹੈ, ਪੀਰ ਮੁਹੰਮਦ ਜੀ ਆਏ ਨੇ, ਮਾਫ਼ੀ ਮੰਗਾਂਗਾ, ਤੁਸੀਂ ਇਹਨਾਂ ਦੇ ਵਿਚਾਰ ਜ਼ਰੂਰ ਸੁਣੋ। ਮੈਂ ਭਾਵੁਕ ਹੋ ਕੇ ਬੋਲ ਗਿਆ, ਪਰ ਮੇਰੀ ਕੋਈ ਭਾਵਨਾ ਨਹੀਂ ਕਿਸੇ ਦਾ ਅਟੈਕ ਕਰਨ ਦੀ, ਮੇਰੀ ਭਾਵਨਾ ਨਹੀਂ ਹੈ। ਅਸੀਂ ਉੱਧਰ ਸਾਡਾ ਕੋਈ ਮਤਲਬ ਹੀ ਨਹੀਂ ਉਹਨਾਂ ਦੇ ਵਿੱਚ ਜਾਣ ਦਾ, ਅਸੀਂ ਇੱਥੇ ਕੰਮ ਕਰ ਰਹੇ ਹਾਂ, ਬੜੇ ਖੁਸ਼ ਹਾਂ, ਸਾਨੂੰ ਕੋਈ ਸ਼ੌਂਕ ਨਹੀਂ ਸਟੇਜ ਵੱਲ ਜਾਣ ਦਾ, ਪਰ ਖੁਸ਼ ਹਾਂ। ਪਰ ਜੇ ਕਿਸਾਨ ਜਥੇਬੰਦੀਆਂ ਰੋਜ਼ ਦਾ 50-50 ਲੱਖ ਕਰੋੜ ਇਕੱਠਾ ਕਰਦੀਆਂ ਪਈਆਂ ਨੇ, ਉਹ ਲਾਉਣ ਇਹਨਾਂ ਕਿਸਾਨਾਂ ਦੇ ਉੱਪਰ, ਜ਼ਿੰਮੇਵਾਰੀ ਉਹਨਾਂ ਦੀ ਹੈ, ਸਾਡੀ ਨਹੀਂ ਹੈ। ਬਿਲਕੁਲ ਜੀ, ਬਿਲਕੁਲ, ਜੋ ਗੱਲ ਪਰਵਾਨਾ ਜੀ ਨੇ ਕਹੀਆਂ ਉਹਨਾਂ ਗੱਲਾਂ ਵੱਲ ਕਿਸਾਨ ਜਥੇਬੰਦੀਆਂ ਨੂੰ ਜ਼ਰੂਰ ਧਿਆਨ ਦੇਣਾ ਬਣਦਾ ਆ, ਕਿਉਂਕਿ
ਉਹਨਾਂ ਦੇ ਮੋਢਿਆਂ ਤੇ ਬਹੁਤ ਵੱਡੀ ਜ਼ਿੰਮੇਵਾਰੀ ਹੈ। ਜੇ ਆਹ ਮੋਢਲੀਆਂ ਜ਼ਰੂਰਤਾਂ ਇਹਨਾਂ ਮੋਰਚਿਆਂ ਦੀਆਂ ਕਿਸਾਨ ਜਥੇਬੰਦੀਆਂ ਦੇ ਆਗੂ ਨਹੀਂ ਸਾਂਭ ਸਕਦੇ ਤਾਂ ਤੁਸੀਂ ਆਪ ਸੋਚ ਸਕਦੇ ਹੋ ਤਾਂ ਫਿਰ ਉਹ ਅੱਗੇ ਹੋਰ ਕੀ ਸਾਂਭਣਗੇ, ਕੀ ਕਰਨਗੇ। ਅਤੇ ਇੰਨੀਆਂ ਕੀ ਬੇਨਤੀਆਂ ਪ੍ਰਵਾਨ ਕਰਨਾ, ਅੱਗੇ ਦੀ ਅਪਡੇਟ ਹੋਰ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਦਿਓ ਇਜਾਜ਼ਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।